नमस्कार, आप देख रहे हैं सिटी हलचल। मैं अंकिता चोपड़ा। एसडीएम कनुगर की शिकायत पर कार्रवाई करते हुए बाल विकास विभाग रूपनगर की एक टीम ने जिन 17 बच्चों को एक डेरे से मुक्त करवा डेरा बाबा विशाखा सिंह में अस्थायी तौर पर रखा गया, आज उन बच्चों को उनके परिजनों के हवाले कर दिया। देखे सिटी हलचल की यह रिपोर्ट। गत दिवस प्रशासन व बाल विकास विभाग की एक टीम ने एसडीएम कन्नूगर की शिकायत के आधार पर कार्रवाई करते हुए एक तंबू में बनाए गए स्थायी डेरे में रखे जिन 17 बच्चों को सुरक्षित बाबा विशाखा सिंह के डेरे में पहुंचाया गया था, आज उन बच्चों को उनके परिजनों के सुपुर्द कर दिया गया। इन बच्चों के परिजनों की माने तो उन्हें नहीं पता था कि उनके बच्चों को इतनी ठंड में तंबू में रखा जा रहा है। इन परिजनों ने बताया कि उन्होंने अपने बच्चों को गुरमति शिक्षा लेने के लिए जहां भेजा था, क्योंकि उनके क्षेत्र में छोटे छोटे बच्चे नशे के आगोश में आ चुके हैं और कई तो चढ़ती जवानी में ही नशे के कारण मौत का ग्रास बन चुके हैं। परिजनों के मुताबिक ज्यादा गरीबी की वजह से भी उन्होंने अपने बच्चों को जहां भेजा था। परिजनों ने बताया कि उनके गांव और इलाके में खुलेआम नशा बिकता है और नौजवानों के अलावा छोटे छोटे बच्चे तक नशा करते हैं। बच्चे नशे से दूर रहकर गुरमति शिक्षा ग्रहण कर सके, यही सोचकर उन्हें जहां भेजा गया था। सुने सिटी हलचल से बात करते हुए इन अभिभावकों ने क्या कहा। मेरा एक बच्चा है, ठीक है जी, वो मैं आनंदपुर साहब भेजा वा, ठीक है जी। मेरे इतने इन्होंने एडमी जी खोली है वो भेजा वा, क्यों करके मेरे परिवार है नहीं है, ठीक है जी। ठीक है जी, मेरे को पालदी नहीं होंगी, मैं इस कारण करके इन्होंने भेजा वा जी। यदि पालन पोषण होगी बाद जो व्डा होगा वो ले जा सकता मैं, ठीक है। मैं बुलाया गया इस करके भी आ कोई मीटिंग हुई, कोई इन्हों का कोई हुई गलबात कोई हुई, ये मैं नहीं पता की होया कि नहीं होया, ठीक है। ठीक है, ये वास्ते आ सद्या, क्यों मैं कहते अपने मुंडे लड़के प्यो मैं मुंडा वा डैडी उन्होंने सद्या, सद के गलबात की हूँ करते हैं की विचार गल। मेरे दो बेटियां ने निकिया जी, ठीक है जी। तो अपने बेटियां नहीं, मेरे दिया दिया बेटियां, अच्छा जी। देर मतलब परवाह नहीं करता नशे का भी है, ठीक है। दरा मुजनानी उन्हें की है जलंधर वाल दी, अच्छा जी। वो बच्चों नहीं सामदी है, ठीक है। बच्चे जड़े ना तरले लेंदे करो रोटी नू, कहंदे मां कहंदे मां वड्डी मम्मा रोटी हैगी है, ठीक है जी। ते फिर मैं उन्हां नू रोटी दिनी है ते फिर कोई चार बच्चे दी समझ जाते। ਕਿੰਨੀ ਕੁ ਉਮਰ ਸੀ ਮਾਤਾ ਜੀ ਬੱਚਿਆਂ ਦੀ ਜਿਹੜੇ ਇੱਥੇ ਛੱਡੇ ਹੋਏ ਸੀ? ਇੱਕ ਤਾਂ ਬੇਟਾ ਤੇ ਦੋ ਬੇਟੀਆਂ ਜੀ, ਇੱਕ ਹੈਗੀ 6-9 ਸਾਲ ਦੀ ਬੱਚੀ ਹੈ, ਠੀਕ ਹੈ ਜੀ। ਇੱਕ ਹੈਗੀ 10-11 ਸਾਲ ਦੀ ਬੱਚੀ, ਠੀਕ ਹੈ ਜੀ। ਫਿਰ ਮਜਬੂਰੀ ਕਰਕੇ ਹੀ ਛੱਡੇ ਜੇ ਮਾਤਾ ਨੂੰ, ਕੋਈ 4 ਬੱਚੇ ਨਹੀਂ ਜੋ ਪਾਲ। ਅਸੀਂ ਜਦੋਂ ਆਏ ਆ ਨਾ ਅਸੀਂ ਜੇ ਬੱਚੇ ਛੱਡੇ ਆ ਨਾ ਉਦੋਂ ਬਿਲਡਿੰਗ 'ਚ ਰਹਿੰਦੇ, 3 ਮੰਜ਼ਿਲੀ ਬਿਲਡਿੰਗ, ਠੀਕ ਹੈ ਜੀ। ਤਾਂ ਹੁਣ ਮਤਲਬ ਪਤਾ ਲੱਗਾ ਵੀ ਉਹਨਾਂ ਨੇ ਤੰਬੂ 'ਚ ਰੱਖੇ ਨੇ, ਉਹਦੀ ਵੀ ਜਗ੍ਹਾ ਬਣਾਉਣ ਡਏ ਆ, ਠੀਕ ਹੈ ਜੀ। ਤਾਂ ਉਹ ਜਗ੍ਹਾ ਆਉਂਦੇ ਵੀ ਟੁੱਟ ਸਟਾਈ ਸਾਰਾ ਮਲਬਾ ਉਹਨਾਂ ਨੇ ਸੁੱਟਿਆ ਉੱਥੇ, ਠੀਕ ਹੈ ਜੀ। ਅਤੇ ਜਿੱਦਣ ਮਤਲਬ ਜਗ੍ਹਾ ਭਰੀ ਉਹਦਾ ਰਹਿਣ ਉੱਥੇ ਹੀ ਡੇ ਨੇ, ਰਾਸ਼ਨ ਪਾਣੀ ਉੱਥੇ ਪੱਕਦਾ ਆ। ਇਹ ਸਿਰਫ ਉਹਦੇ ਜਗ੍ਹਾ ਬਣਾਉਂਦੇ ਬੱਚਿਆਂ ਦੇ ਵੀ ਜੀ ਮਾਤਾ ਤੁਸੀਂ ਇੱਥੇ ਜੋ ਤਾਂ ਅਸੀਂ ਵੀ ਤੁਹਾਡੇ ਲਾਗੇ ਚੱਲ ਜਾਂਦੇ ਹਾਂ, ਠੀਕ ਹੈ। ਤਾਂ ਬੱਚੇ ਤਾਂ ਕਰਕੇ ਉਹਨਾਂ ਦੇ ਕੋਲ ਉੱਥੇ ਆ ਕੇ ਤੰਬੂਆਂ 'ਚ ਰਹੇ ਆ। ਅੱਛਾ, ਇਹ ਵੀ ਕੋਈ ਗੱਲ ਹੈ ਕਿ ਤੁਹਾਡੇ ਏਰੀਏ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਚੱਲ ਬਹੁਤ ਜ਼ਿਆਦਾ ਨਸ਼ਾ ਸਾਡੇ ਏਰੀਏ 'ਚ ਬਹੁਤ ਨਸ਼ਾ। ਕਿੰਨੇ ਬੱਚੇ ਨਸ਼ੇ ਲੱਗੇ? ਬੱਚੇ ਮਤਲਬ ਤੁਹਾਨੂੰ ਮੈਂ ਦੱਸਾਂ 6-7 ਜਿਹੜੇ ਮੁੰਡੇ ਆ ਨਾ ਨਸ਼ਾ ਖਾ ਕੇ ਮਰ ਗਏ ਨੇ। ਅੱਛਾ, ਮਤਲਬ ਚੰਗੇ ਜਵਾਨ ਮੁੰਡੇ ਨੇ ਤੁਹਾਡੇ ਵਾਂਗੂ, ਤੇ ਨਸ਼ੇ ਦੇ ਆ ਵੀ ਨਸ਼ਾ ਅਜੇ ਵੀ ਇੰਨਾ ਕਿ ਜੋ ਵੀ ਤੁਸੀਂ ਕੋਈ ਗੱਲ ਕਰ ਹੀ ਨਹੀਂ ਸਕਦੇ। ਅੱਛਾ, ਇਸੇ ਕਾਰਨ ਕਰਕੇ ਤੁਸੀਂ ਬੱਚਿਆਂ ਨੂੰ ਇੱਥੇ ਛੱਡਿਆ? ਹਾਂ, ਇਸੇ ਕਾਰਨ ਨਸ਼ੇ ਕਾਰਨ ਨਸ਼ੇ 'ਚ ਨਾ ਪੈਣਾ। ਅੱਛਾ, ਆ ਜਾ। ਤੇ ਹੁਣ ਜਦੋਂ ਸਾਰਾ ਪ੍ਰਸ਼ਾਸਨ ਨੇ ਉੱਥੇ ਰੇਡ ਮਾਰੀ ਤੇ ਹੁਣ ਬੱਚਿਆਂ ਨੂੰ ਤੁਸੀਂ ਨਾਲ ਲੈ ਕੇ ਜਾਓਗੇ, ਕੀ ਸੋਚਿਆ? ਕਿ ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਕਰਾਂਗੇ, ਜੇ ਤੁਸੀਂ ਕਹੋਗੇ ਨਾਲ ਲੈ ਜਾਓ ਨਾਲ ਲੈ ਜਾਵਾਂਗੇ, ਜੇ ਤੁਸੀਂ ਕਹੋਗੇ ਇੱਥੇ ਰਿਆਸ ਚੰਗੀ ਹੈ ਤੇ ਇੱਥੇ ਰੱਖ ਦਾਂਗੇ। ਇਹ ਤੁਹਾਡੇ ਕਹਿਣ ਮੁਤਾਬਕ ਪ੍ਰਸ਼ਾਸਨ ਕਹੂਗਾ? ਹਾਂ, ਜਿੱਦਾਂ ਪ੍ਰਸ਼ਾਸਨ ਕਹੇਗਾ ਜਿੱਦਾਂ ਮੀਡੀਆ ਕਹਿੰਦੇ ਉੱਦਾਂ ਹੀ ਕਰਾਂਗੇ, ਠੀਕ। ਇਸ ਮੌਕੇ ਪਰ ਬਾਲ ਵਿਕਾਸ ਵਿਭਾਗ ਕੇ ਅਧਿਕਾਰੀ ਕੋ ਵੀ ਸੁਨੇ, ਉਨ੍ਹੋਂਨੇ ਸਿਟੀ ਹਲਚਲ ਸੇ ਬਾਤ ਕਰਤੇ ਹੋਏ ਕਿਆ ਕਹਾ। ਇਹ ਕੱਲ ਇੱਕ ਕੰਪਲੇਂਟ ਹੋਈ ਸੀਗੀ ਕਿ ਆਪਣੇ ਆਨੰਦਪੁਰ ਸਾਹਿਬ ਦੇ ਪਿੰਡ ਮਤੌੜ ਵਿੱਚ ਇੱਕ ਡੇਰਾ ਚਲਾਇਆ ਜਾ ਰਿਹਾ ਜਿਸ ਦੇ ਵਿੱਚ 15-18 ਦੇ ਕਰੀਬ ਬੱਚੇ ਰੱਖੇ ਹੋਏ ਹਨ ਜੀ। ਅਤੇ ਸੂਚਨਾ ਦੇ ਆਧਾਰ 'ਤੇ ਅਸੀਂ ਜਾ ਕੇ ਉੱਥੇ ਸਾਰੇ ਐਡਮਿਨਿਸਟ੍ਰੇਸ਼ਨ ਨੇ ਜਦੋਂ ਚੈਕਿੰਗ ਕੀਤੀ ਅਤੇ ਉਹ ਇੱਕ ਤੰਬੂ ਲਗਾ ਕੇ ਉਹਨਾਂ ਨੇ ਉੱਥੇ ਬੱਚਿਆਂ ਨੂੰ ਰੱਖਿਆ ਹੋਇਆ ਸੀ। ਕੰਡੀਸ਼ਨ ਇਹੋ ਜਿਹੀ ਨਹੀਂ ਸੀ ਕਿ ਬੱਚਿਆਂ ਨੂੰ ਉੱਥੇ ਰੱਖਿਆ ਜਾ ਸਕੇ, ਨਾ ਹੀ ਉਹਨਾਂ ਕੋਲ ਕਿਸੇ ਪ੍ਰਕਾਰ ਦੀ ਕੋਈ ਰਜਿਸਟ੍ਰੇਸ਼ਨ ਸੀ ਜੀ, ਅਥਾਰਟੀ ਸੀ ਉਹਨਾਂ ਨੂੰ ਬੱਚਿਆਂ ਨੂੰ ਰੱਖ ਸਕਣ ਜੀ। ਅਤੇ ਅਸੀਂ ਹਾਲਾਤਾਂ ਨੂੰ ਦੇਖਦੇ ਉਹਨਾਂ 15 ਬੱਚਿਆਂ ਨੂੰ ਅਸੀਂ ਆਪਣੇ ਕਸਟਡੀ ਦੇ ਵਿੱਚ ਲਿਆ ਅਤੇ ਇੱਥੇ ਆਸ਼ਰਮ ਦੇ ਵਿੱਚ ਉਹਨਾਂ ਨੂੰ ਸਟੇਅ ਦਿੱਤੀ ਰਾਤ ਦੀ, ਅਤੇ ਅੱਜ ਦਾ ਦਿਨ ਅਸੀਂ ਉਹਨਾਂ ਬੱਚਿਆਂ ਦੇ ਮਾਂ ਬਾਪ ਨੂੰ ਬੁਲਾਇਆ ਹੈ ਅਤੇ ਉਹਨਾਂ ਨੂੰ ਅਸੀਂ ਸਪੁਰਦ ਕਰ ਦਿੰਦੇ। ਇਸ ਮੌਕੇ ਪਰ ਸਿਟੀ ਹਲਚਲ ਸੇ ਬਾਤ ਕਰਤੇ ਹੋਏ ਡੇਰੇ ਕੇ ਸੰਚਾਲਕ ਮਨਪ੍ਰੀਤ ਸਿੰਘ ਕੋ ਵੀ ਸੁਨੇ, ਉਹਨੇ ਕਿਆ ਕਹਾ। ਬਿਲਕੁਲ ਵੀਰ ਜੀ, ਅਸੀਂ ਨਾ ਜੀ ਆਪਣੇ ਇੱਥੇ ਟਕਸਾਲ ਦੇ ਮੋਹਨ ਸਿੰਘ ਜੀ ਆ ਜਿਹੜੇ ਇੰਗਲੈਂਡ ਦੇ ਵਿੱਚ ਰਹਿੰਦੇ ਆ ਜੀ, ਉਹਨਾਂ ਦੀ ਬਿਲਡਿੰਗ ਅਸੀਂ ਕਿਰਾਏ 'ਤੇ ਲਈ ਜੀ, ਅਤੇ ਸਾਡਾ ਉਹਨਾਂ ਦੇ ਨਾਲ ਐਗਰੀਮੈਂਟ 11 ਮਹੀਨਿਆਂ ਦਾ ਹੋਇਆ ਸੀ ਜੀ।
ਤੇ ਅਸੀਂ ਸੋਚਿਆ ਕਿ ਬੈਠੇ ਬੈਠੇ ਇੱਥੇ ਬਿਲਡਿੰਗ ਆਪਣੀ ਬਣਾ ਲਾਂਗੇ ਕਿ ਚਲੋ ਮਾਰਚ ਅਪ੍ਰੈਲ ਤੋਂ ਬਾਅਦ ਅਸੀਂ ਆਪੇ ਹੀ ਕੋਈ ਖਾਲੀ ਕਰ ਦਾਂਗੇ। ਅਤੇ ਫਿਰ ਉਹਨਾਂ ਨੂੰ ਕੋਈ ਜ਼ਰੂਰਤ ਪੈ ਗਈ, ਉਹਦੇ ਕਾਰਨ ਫਿਰ ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਕਿਤੇ ਨਾ ਕਿਤੇ ਕਰ ਲਓ, ਉਹਦੇ ਕਾਰਨ ਫਿਰ ਸਾਨੂੰ ਉੱਥੇ ਜਾ ਕੇ ਆ ਕੰਮ ਕਰਨਾ ਪਿਆ। ਕਿੰਨੇ ਕੁ ਬੱਚੇ ਉਰੇ ਆਪਣੇ ਕੋਲ ਰਹਿ ਰਹੇ ਹੁਣ ਲਗਭਗ? ਹੁਣ ਜੀ ਆਈਡੀਆ ਦੇ ਨਾਲ 10-15 ਬੱਚੇ ਰਹਿ ਰਹੇ ਜੀ, ਬਾਕੀ ਜਿਹੜੇ ਬੱਚੇ ਸੀ ਅਸੀਂ ਉਦੋਂ ਭੇਜ ਦਿੱਤੇ ਕਿ ਉਹਨਾਂ ਦੇ ਪੇਪਰ ਚੱਲਦੇ ਸੀ ਜੀ, ਅਤੇ ਫਿਰ ਅਸੀਂ ਉਹ ਬੱਚੇ ਨਹੀਂ ਰੱਖੇ ਜਿਹੜੇ ਜ਼ਿਆਦਾ ਛੋਟੇ ਸੀ ਠੰਡ ਦਾ ਕਰਕੇ। ਇਹ ਬੱਚੀਆਂ ਸੀ ਅਤੇ ਇਹ ਜਾਣਾ ਨਹੀਂ ਚਾਹੁੰਦੀਆਂ, ਇਹ ਕੱਲ੍ਹ ਵੀ ਤੁਹਾਡੇ ਸਾਹਮਣੇ ਵਿਲਕ ਰਹੀਆਂ ਸੀ। ਖਾਣ ਪੀਣ ਦਾ ਜੀ ਵੇਖੋ ਇਹਨਾਂ ਦਾ ਲੰਗਰ ਦਾ ਹੀ ਜਿੱਦਾਂ ਪ੍ਰਸ਼ਾਦਾ ਤਿਆਰ ਹੁੰਦਾ ਸੀ, ਬਸ ਉਹੀ ਜਿੱਦਾਂ ਲੰਗਰ ਦੀ ਮਰਿਆਦਾ ਚੱਲਦੀ ਉਹੀ ਚੱਲਦੀ। ਠੀਕ ਹੈ ਜੀ। ਇਹਨਾਂ ਨੂੰ ਸਿਰਫ ਤੁਸੀਂ ਗੁਰਬਾਣੀ ਦੀ ਸੰਥਿਆ ਦਿੰਦੇ ਸੀ, ਕੁਛ ਹੋਰ ਤਾਂ ਕੰਮ ਵਗੈਰਾ ਤਾਂ ਨਹੀਂ ਕਰਦੇ ਸੀ? ਨਾ ਜੀ ਨਾ, ਕੰਮ ਵੇਖੋ ਜੀ ਕੰਮ ਇਹਨਾਂ ਬੱਚਿਆਂ ਨੇ ਤਾਂ ਨਿੱਕੇ ਨਿੱਕੇ ਦੇ ਬੱਚੇ ਕੀ ਕੰਮ ਕਰਨਗੇ ਜੀ, ਵਾ ਆਪਣਾ ਕੀਰਤਨ ਕਰਦੇ ਰਹਿੰਦੇ ਸੀ ਜਾਂ ਆਪਣਾ ਕੋਈ ਤਬਲਾ ਵਜਾਉਂਦਾ ਸੀ, ਕੋਈ ਆਪਣੇ ਖੇਡਦੇ ਰਹਿੰਦੇ ਤੁਹਾਡੇ ਸਾਹਮਣੇ। ਬਿਲਕੁਲ ਜੀ, ਹੁਣ ਬਿਲਡਿੰਗ ਤਾਂ ਬਣਾਉਣੀ ਪਊਗੀ, ਹੁਣ ਜਿਹੜਾ ਕੰਮ ਸ਼ੋਅ ਆ ਵਾ, ਚਲੋ ਅੱਜ ਚਲੋ ਜਿੱਦਾਂ ਵੀ ਇਹ ਆਪਾਂ ਸਰਕਾਰ ਦੇ ਦਾਇਰੇ ਦੇ ਵਿੱਚ ਰਹਿ ਕੇ ਉੱਥੇ ਬਿਲਡਿੰਗ ਬਣਾ ਕੇ ਫਿਰ ਅੱਗੇ ਵਧਾਂਗੇ, ਜਿੱਦਾਂ ਇਹਨਾਂ ਤੋਂ ਮਤਲਬ ਆਗਿਆ ਲੈ ਕੇ ਚੱਲਾਂਗੇ। ਠੀਕ ਹੈ। ਇਹ ਜ਼ਿਆਦਾ ਜੀ ਅੰਮ੍ਰਿਤਸਰ ਏਰੀਏ ਦੇ ਨਾਲ, ਮਾਝੇ ਦੇ ਨਾਲ ਜ਼ਿਆਦਾ ਸੰਬੰਧ ਹੈ। ਬਿਲਕੁਲ ਜੀ, ਹੁਣ ਇਹਨਾਂ ਦੀ ਮੰਨਣੀ ਪਊਗੀ, ਆਪਾਂ ਨੂੰ ਪ੍ਰਸ਼ਾਸਨ ਦੀ ਮੰਨਣੀ ਪਊਗੀ ਕਿ ਆਪਾਂ ਨੂੰ ਭੇਜਣੇ ਪਊਗਾ ਇਹਨਾਂ, ਅਤੇ ਉਸ ਤੋਂ ਬਾਅਦ ਜਦੋਂ ਬਿਲਡਿੰਗ ਬਣ ਜਾਏਗੀ ਫਿਰ ਜਿਹੜਾ ਫਿਰ ਲੈ ਕੇ ਆਵਾਂਗੇ ਜੀ, ਅਸੀਂ ਫਿਰ ਇਸੇ ਤਰ੍ਹਾਂ ਹੀ ਇਹਨਾਂ ਨੂੰ ਤਿਆਰ ਬਰ ਤਿਆਰ ਇੱਦਾਂ ਹੀ ਮਤਲਬ ਮਰਿਆਦਾ ਦੇ ਨਾਲ ਹੀ ਇਹਨਾਂ ਨੂੰ ਮਾੜੀ ਮੋਟੀ ਢਾਹ ਤਾਂ ਨਹੀਂ ਲੱਗੀ ਕਿ ਤੁਸੀਂ? ਬਿਲਕੁਲ ਲੱਗੀ ਆ ਜੀ, ਵੇਖੋ ਹੁਣ ਇੰਨੇ ਬੱਚੇ ਇੰਨਾ ਪ੍ਰੇਮ ਪਿਆ ਸੀ ਅਤੇ ਢਾਹ ਤਾਂ ਲੱਗਦੀ ਆ ਮਨ ਨੂੰ ਕਿ ਘਰ ਸਾਡਾ ਸੁਣਿਆ ਹੋਣਾ, ਜਿੱਦਾਂ ਉੱਥੇ ਭੱਜੇ ਫਿਰਦੇ ਹੋਏ ਬੱਚੇ ਚਾਲੇ ਦੁਆਲੇ ਪਿਤਾ ਜੀ ਕਰਦੇ ਫਿਰਦੇ, ਮਾਤਾ ਜੀ ਉਹਦੇ ਢਾਹ ਤਾਂ ਲੱਗੇਗੀ ਥੋੜ੍ਹੀ ਬਹੁਤ ਜੀ। ਜਬ ਇਸ ਬਾਰੇ ਮੈਂ ਜਾਣਕਾਰੀ ਲੈਣੇ ਹੇਤੁ SDM ਕੰਨੂ ਗਰਗ ਸੇ ਸੰਪਰਕ ਕੀਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਹਨੇ ਜਾਣਕਾਰੀ ਮਿਲੀ ਥੀ ਕਿ ਕੁਛ ਬੱਚੇ ਦੈਨੀਆ ਹਾਲਾਤ ਮੇਂ ਇੱਕ ਝੋਂਪੜੀ ਨੁਮਾ ਡੇਰੇ ਮੇਂ ਰਹਿ ਰਹੇ ਹੈ, ਜਿਸ ਕੀ ਜਾਣਕਾਰੀ ਬਾਲ ਵਿਕਾਸ ਵਿਭਾਗ ਕੋ ਦੀ ਗਈ ਥੀ ਔਰ ਬਾਲ ਵਿਕਾਸ ਵਿਭਾਗ ਨੇ ਕਾਰਵਾਈ ਕਰਤੇ ਹੋਏ ਉਨ ਬੱਚੋਂ ਕੋ ਵਹਾਂ ਸੇ ਮੁਕਤ ਕਰਵਾਇਆ ਥਾ, ਜਿਨ੍ਹੇ ਆਜ ਉਨਕੇ ਪਰਿਜਨੋਂ ਕੇ ਸਪੁਰਦ ਕੀਆ ਜਾ ਰਹਾ ਹੈ। ਸੁਣੇ ਸਿਟੀ ਹਲਚਲ ਸੇ ਬਾਤ ਕਰਤੇ ਹੋਏ SDM ਕੰਨੂ ਗਰਗ ਨੇ ਕਿਆ ਕਿਹਾ। ਮੈਡਮ, ਇੱਕ ਅਨੰਦਪੁਰ ਸਾਹਿਬ 'ਚ ਇੱਕ ਬੱਚਿਆਂ ਦਾ ਮਾਮਲਾ ਸੀ, ਕਿਤੇ ਨਿਹੰਗ ਸਿੰਘ ਕੋਲ ਸੀਗੇ 16-17 ਬੱਚੇ, ਮਾਮਲਾ ਪੂਰਾ ਕੀ ਸੀਗਾ? ਕੱਲ੍ਹ ਸਾਨੂੰ ਕਿਸੇ NGO ਦੇ ਥਰੂ ਪਤਾ ਚੱਲਿਆ ਸੀ ਕਿ ਕੁਛ ਬੱਚੇ ਜਿਹੜੇ ਹੈਗੇ ਨੇ 10-15 ਬੱਚੇ ਝੁੱਗੀਆਂ ਦੇ ਵਿੱਚ ਕਿਸੇ ਟਰੱਸਟ ਜਾਂ ਸੁਸਾਇਟੀ ਵੱਲੋਂ ਰੱਖੇ ਜਾ ਰਹੇ ਨੇ। ਇਹਦਾ ਪਤਾ ਲੱਗਦੇ ਹੀ ਅਸੀਂ ਨਾਲ ਦੀ ਨਾਲ ਜਿਹੜੇ ਹੈਗੇ ਹਾਂ ਥਰੂ ਤਹਿਸੀਲਦਾਰ ਅਤੇ SHO ਚੈੱਕ ਕਰਵਾਏ ਸੀ, ਤਾਂ ਪਾਇਆ ਗਿਆ ਕਿ ਕੁਛ ਪੇਰੈਂਟਸ ਦੇ ਬੱਚਿਆਂ ਨੇ ਬੱਚੇ ਆਪਣੇ ਉੱਥੇ ਛੱਡੇ ਹੋਏ ਸੀਗੇ। ਅਸੀਂ ਨਾਲ ਦੀ ਨਾਲ ਜਿਹੜਾ DCPO ਰੋਪੜ ਹੈਗੇ ਆ ਰਜਿੰਦਰ ਮੈਡਮ ਹੈਗੇ ਨੇ, ਉਹਨਾਂ ਨਾਲ ਅਸੀਂ ਕੰਟੈਕਟ ਕਰਕੇ ਨਾਲ ਦੀ ਨਾਲ ਉਹਨਾਂ ਨੂੰ ਔਨਸਾਈਟ ਬੁਲਾ ਲਿਆ ਸੀਗਾ, ਤਾਂ ਕਿ ਬੱਚੇ ਜਿਹੜੇ ਹੈਗੇ ਨੇ ਉਹ ਸਹੀ ਰੱਖੇ ਜਾ ਸਕਣ, ਕਿਉਂਕਿ ਜਿੱਥੇ ਬੱਚੇ ਰਹਿ ਰਹੇ ਸੀਗੇ ਉਹ ਕੰਡੀਸ਼ਨ ਸਹੀ ਨਹੀਂ ਸੀਗੀ, ਲਿਵਿੰਗ ਕੰਡੀਸ਼ਨ ਸਹੀ ਨਹੀਂ ਸੀਗੀਆਂ, ਪਲੱਸ ਜਿਹੜੀ ਉਹ ਸੁਸਾਇਟੀ ਸੀਗੀ ਉਹ ਪ੍ਰੋਪਰ ਜੁਵੀਨਾਈਲ ਐਕਟ ਅੰਡਰ ਰਜਿਸਟਰ ਨਹੀਂ ਸੀਗੀ। ਇਸ ਲਈ DCPO ਵੱਲੋਂ ਉੱਥੇ ਟੋਟਲ 15 ਬੱਚੇ ਸੀਗੇ, ਉਹ ਬੱਚੇ ਰੈਸਕਿਊ ਕਰਕੇ ਇੱਕ ਵਾਰ ਗਵਰਨਮੈਂਟ ਇੰਸਟੀਟਿਊਸ਼ਨ ਦੇ ਵਿੱਚ ਭੇਜੇ ਗਏ, ਅਤੇ ਅੱਜ ਉਹ ਬੱਚਿਆਂ ਦੇ ਪੇਰੈਂਟਸ ਜਿਹੜੇ ਹੈਗੇ ਆ ਬੁਲਾਏ ਗਏ ਹੈਗੇ ਆ, ਅਤੇ ਜਿਹੜੇ ਬੱਚੇ ਹੈਗੇ ਆ ਉਹ ਪੇਰੈਂਟਸ ਨੂੰ ਥਰੂ CEWC ਜਿਹੜੀ ਚਾਈਲਡ ਵੈਲਫੇਅਰ ਕਮੇਟੀ ਰੋਪੜ ਦੀ ਹੈਗੀ ਹੈ, ਉਹਨਾਂ ਦੇ ਆਰਡਰ ਕਰਵਾਉਣ ਤੋਂ ਬਾਅਦ ਬੱਚੇ ਅੱਜ ਜਿਹੜੇ ਹੈਗੇ ਆ ਪੇਰੈਂਟਸ ਨੂੰ ਹੈਂਡਓਵਰ ਕਰ ਦਿੱਤੇ ਜਾਣ। ਅਤੇ ਮੈਡਮ, ਉੱਥੇ ਇਹ ਜਿਹੜਾ ਡੇਰਾ ਸੀਗਾ ਇਹਦੇ ਖਿਲਾਫ਼ ਵੀ ਕੋਈ ਕਾਰਵਾਈ ਕੀਤੀ ਜਾ ਰਹੀ? ਫਿਲਹਾਲ ਤਾਂ ਅਸੀਂ ਬੱਚਿਆਂ ਦਾ ਹੀ ਦੇਖ ਰਹੇ ਹੈਗੇ ਹਾਂ ਕਿ ਬੱਚੇ ਸਹੀ ਤਰੀਕੇ ਨਾਲ ਪੇਰੈਂਟਸ ਨੂੰ ਹੈਂਡਓਵਰ ਹੋ ਜਾਣ। ਜਿੰਨੀ ਸਾਡੇ ਕੋਲ ਨੌਲੇਜ ਹੈਗੀ ਹੈ, ਬੱਚੇ ਉੱਥੇ ਪੇਰੈਂਟਸ ਦੇ ਕੰਸੈਂਟ ਨਾਲ ਹੀ ਰਹਿ ਰਹੇ ਸੀਗੇ, ਉਹਨਾਂ ਦੀ ਸੁਸਾਇਟੀ ਵੀ ਹੈਗੀ ਹੈ ਪਰ ਸੁਸਾਇਟੀ ਪ੍ਰੋਪਰ ਐਕਟ ਦੇ ਅੰਡਰ ਰਜਿਸਟਰ ਨਹੀਂ ਹੈ ਜੋ ਕਿ ਬੱਚਿਆਂ ਨੂੰ ਰੱਖਣ ਲਈ ਹੋਣੀ ਚਾਹੀਦੀ ਹੈਗੀ ਹੈ। ਤਾਂ ਇਸ ਤੋਂ ਬਾਅਦ ਅਗਰ ਕੋਈ ਜੇ ਕੋਈ ਕਾਰਵਾਈ ਕਰਨ ਨਹੀਂ ਬਣਦੀ ਹੈਗੀ ਹੈ ਤਾਂ ਉਹ DCPO ਥਰੂ ਜਿਹੜੀ ਹੈਗੀ ਉਹ ਕਰਵਾਈ ਜਾਏਗੀ। ਸਿਟੀ ਹਲਚਲ ਕੇ ਲਈ ਸ਼੍ਰੀ ਅਨੰਦਪੁਰ ਸਾਹਿਬ ਸੇ ਅਸ਼ੋਕ ਚੋਪੜਾ ਕੀ ਰਿਪੋਰਟ। अब आपके अपने शहर नंगल के MP कोठी मार्केट में रॉयल स्वीट्स पर बेकरी की दुकान खुल गई है। यहाँ आपको मिलेंगे अपनी डायरी के शुद्ध दूध से बनी मिठाई, दही, पनीर व दूध, इसके अलावा पेस्ट्री और आपकी पसंद के अनुसार स्वादिष्ट व उत्तम क्वालिटी के वैष्णो केक भी। तो एक बार सेवा का मौका जरूर दे, क्योंकि एक बार आओगे तो बार बार आओगे। हमारे फोन नंबर है 9874-9819-70-90-39-655। MP ਦੀ ਕੋਠੀ ਮੇਨ ਬਾਜ਼ਾਰ ਵਿੱਚ ਰੋਇਲ ਸਵੀਟਸ ਬੇਕਰੀ ਨਾਮ ਦੀ ਦੁਕਾਨ ਖੋਲ੍ਹੀ ਹੈ। ਸਾਡੇ ਕੋਲ ਇੱਥੇ ਆਪਣੀ ਡੈਰੀ ਦਾ ਦੁੱਧ ਦਾ ਓਰਿਜਿਨਲ ਸਮਾਨ ਸਾਡੇ ਕੋਲ ਇੱਥੇ ਮਿਲੇਗਾ। ਅਸੀਂ ਸਾਰਾ ਕੇਕ ਜੋ ਵੀ ਹੈ ਆਪਣੇ ਇੱਥੇ ਹੀ ਬਣਾਉਂਦੇ ਹਾਂ, ਅਤੇ ਬਾਹਰੋਂ ਕੋਈ ਵੀ ਸਮਾਨ ਲੈ ਕੇ ਨਹੀਂ ਆਉਂਦੇ ਹਾਂ। ਜੋ ਵੀ ਸਾਡੀ ਮਿਠਾਈ ਹੈ ਬਿਲਕੁਲ ਸਾਡੀ ਡੈਰੀ ਦੇ ਦੁੱਧ ਹੀ ਹੈ। इस कार्यक्रम के प्रायोजक थे बापू गंगादास जी TVS शोरूम कीरतपुर साहिब। यहां से TVS की कोई भी गाड़ी खरीदने पर मिलेंगे 3 आकर्षक उपहार। नकद गाड़ी खरीदने पर 2500 रुपए की छूट,
फाइनेंस की सुविधा उपलब्ध। 4100 का भुगतान कर कोई भी गाड़ी ले जाए अपने घर। 5 साल की इंश्योरेंस, 5 साल की वारंटी और 2 साल तक निःशुल्क सर्विस की सुविधा के साथ और भी कई लाभ पाए। यह मौका हाथ से न जाने दें और पहुंचे TBS गाड़ी खरीदने के लिए TBS शोरूम बापू गंगाधर जी कीरतपुर साहिब। वसीम गारमेंट मेन मार्केट वाली दुकान बदलकर अब नंगल भाखड़ा मुख्य मार्ग पर खुल गई है। यहां आपको मिलेंगे बच्चों से लेकर लेडीज बच्चांस के एक से बढ़कर एक खूबसूरत डिजाइनों के ब्रांडेड कपड़े, वह भी होलसेल रेट पर। तो जरूर एक बार सेवा का मौका दे, क्योंकि एक बार आओगे तो बार बार आओगे, यह दावा है वसीम गारमेंट्स का। वसीम गारमेंट 82 हिलव्यू एनक्लेव भाखड़ा रोड। संपर्क करें फोन नंबर 94634-9376-85560-88974। सारे नगर निवासी अरदास बेनती करते हैं कि सानू एक बार सेवा का मौका दो और बाजार नालों सस्ते दाम पे हर आइटम मिलेगी। गॉसिप द कैफे लेकर आया है अपने ग्राहकों के लिए एक नया ऑफर। हर मंगलवार एक पिज्जे के साथ पाए एक पिज्जा फ्री, वाई वन गेट वन फ्री। अगर ऑफर है इतनी आकर्षक तो देरी किस बात की, अभी करें ऑर्डर। गॉसिप द कैफे, अजा मार्केट, नंगल।